ਆਪਣੇ ਆਲੇ ਦੁਆਲੇ ਅਨੇਕਾਂ ਹੀ ਅਜਿਹੇ ਕੀਟ ਪਤੰਗੇ ਤੇ ਜੀਵ ਮਿਲਦੇ ਨੇ ਜਿਨ੍ਹਾਂ ਨੂੰ ਮਨੁੱਖੀ ਨਜ਼ਰਾਂ ਹਮੇਸ਼ਾ ਨਜ਼ਰ ਅੰਦਾਜ਼ ਕਰ ਦਿੰਦੀਆਂ ਨੇ। ਅੱਜ ਅਸੀਂ ਤੁਹਾਨੂੰ ਅਜਿਹੀ ਇੱਕ ਜੀਵ ਬਾਰੇ ਦੱਸਣ ਜਾ ਰਹੇ ਹਾਂ ਜਿਸਨੇ ਪੂਰੀ ਦੁਨੀਆਂ ਵਿੱਚ ਆਪਣੇ ਨਾਮ ਸਦਕਾ ਪਹਿਚਾਣ ਪ੍ਰਾਪਤ ਕੀਤੀ ਹੈ। ਉਸ ਜੀਵ ਦਾ ਨਾਮ ਰੇਸ਼ਮ ਦਾ ਕੀੜਾ ਹੈ। ਇੱਕ ਆਮ ਮਿਲਣ ਵਾਲਾ ਜੀਵ ਹੈ ਜੋ ਕਿ ਕੁਦਰਤੀ ਰੇਸ਼ਾ ਪੈਦਾ ਕਰਦਾ ਹੈ। ਇਹ ਕੀੜਾ ਦੇਖਣ ਵਿੱਚ ਇੱਕ ਸੁੰਡੀ ਵਰਗਾ ਹੁੰਦਾ ਹੈ ਜਿਸਦੀ ਮੋਟਾਈ ਉਂਗਲ ਜਿੰਨੀ ਹੁੰਦੀ ਹੈ। ਇਹ ਆਪਣੇ ਘਰਾਂ ਵਿੱਚ ਜਾਂ ਆਪਣੇ ਆਲੇ ਦੁਆਲੇ ਪਾਏ ਜਾਣ ਵਾਲੇ ਦਰਖਤਾਂ ਉੱਪਰ ਆਮ ਹੀ ਮਿਲ ਜਾਂਦਾ ਹੈ। ਇਸਦੀ ਪਹਿਚਾਣ ਇਸਦੀਆਂ ਬਿੱਠਾਂ ਤੋਂ ਕੀਤੀ ਜਾਂਦੀ ਹੈ ਕਿਉਂਕਿ ਕੀੜਾ ਜਿਹੜੇ ਵੀ ਦਰਖਤ ਜਾਂ ਬੂਟੇ ਤੇ ਰਹਿੰਦਾ ਹੈ ਉਸਦੇ ਥੱਲੇ ਬਹੁਤ ਸਾਰੀਆਂ ਬਿੱਠਾਂ ਮਿਲਦੀਆਂ ਨੇ। ਰੇਸ਼ਮ ਦੇ ਕੀੜੇ ਦਾ ਜ਼ਿਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਮਿਲਦਾ ਹੈ। ਜਿਵੇਂ ਬਾਬਾ ਫਰੀਦ ਜੀ ਕਹਿੰਦੇ ਨੇ, ਫਰੀਦਾ ਲੋੜੈ ਦਾਖ ਬਿਜੁਰੀਆ ਕਿੱਕਰ ਬੀਜੈ ਜੱਟ ਹੰਡੈ ਉਨ ਕਤਾਏ ਦਾ ਪੈਦਾ ਲੋੜੈ ਪੱਟ। ਇਸੇ ਤਰ੍ਹਾਂ ਇੱਕ ਹੋਰ ਪੰਕਤੀ ਵਿੱਚ ਵੀ ਇਸਦਾ ਜ਼ਿਕਰ ਹੈ, ਧਣੀ ਬਿਹੋਣਾ ਪਾਟ ਪਟੰਬਰ ਭਾਹੀ ਸੇਤੀ ਜਾਲੇ। ਇਸਦੇ ਅਰਥ ਨੇ ਕਿ ਹੇ ਭਾਈ, ਮੈਂ ਤਾਂ ਉਹ ਰੇਸ਼ਮੀ ਕੱਪੜੇ ਵੀ ਅੱਗ ਨਾਲ ਸਾੜ ਦਿੱਤੇ ਨੇ ਜਿਨ੍ਹਾਂ ਦੇ ਕਾਰਨ ਜੀਵਨ ਖਸਮ ਪ੍ਰਭੂ ਦੀ ਯਾਦ ਤੋਂ ਵਾਂਝਿਆ ਹੀ ਰਹੇ। ਇਸੇ ਤਰ੍ਹਾਂ ਭਗਤ ਰਵਿਦਾਸ ਜੀ ਲਿਖਦੇ ਨੇ, ਤੂੰ ਮਖਤੂਲ ਸੁਪੇਦ ਸਪੀਅਲ ਹਮ ਬਪੁਰੇ ਜਸਕੀਰਾ ਸਤਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੁਪ ਮਖੀਰਾ। ਇਸਦੇ ਅਰਥ ਨੇ ਕਿ ਹੇ ਮਾਧੋ, ਤੂੰ ਚਿੱਟਾ ਪੀਲਾ ਸੋਹਣਾ ਰੇਸ਼ਮ ਹੈ, ਮੈਂ ਨਿਮਾਣਾ ਉਸ ਕੀੜੇ ਵਾਂਗ ਹਾਂ ਜੋ ਰੇਸ਼ਮ ਨੂੰ ਛੱਡ ਕੇ ਬਾਹਰ ਨਿਕਲ ਜਾਂਦਾ ਏ ਤੇ ਮਰ ਜਾਂਦਾ ਏ। ਮਾਧੋ ਮਿਹਰ ਕਰ, ਮੈਂ ਤੇਰੀ ਸਾਧ ਸੰਗਤ ਵਿੱਚ ਜੁੜਿਆ ਰਹਾਂ ਜਿਵੇਂ ਸ਼ਹਿਦ ਦੀਆਂ ਮੱਖੀਆਂ ਸ਼ਹਿਦ ਦੇ ਛੱਤੇ ਵਿੱਚ ਟਿੱਕੀਆਂ ਰਹਿੰਦੀਆਂ ਨੇ। ਇਸ ਰੇਸ਼ਮ ਦੇ ਕੀੜੇ ਦਾ ਅੰਗਰੇਜ਼ੀ ਨਾਮ ਸਿਲਕ ਵਾਰਮ ਹੈ ਤੇ ਇਸਦਾ ਵਿਗਿਆਨਿਕ ਨਾਮ ਬੋਂਬੈਕਸ ਮੋਰੀ ਹੈ। ਇਹ ਕੀੜਾ ਬੋਂਬੀਸਾਈਡੀ ਪਰਿਵਾਰ ਵਿੱਚੋਂ ਹੈ। ਜਿਵੇਂ ਮਧੂਮੱਖੀਆਂ ਪਾਲਣ ਨੂੰ ਅੰਗਰੇਜ਼ੀ ਵਿੱਚ ਐਪੀਕਲਚਰ ਕਿਹਾ ਜਾਂਦਾ ਹੈ, ਇਸੇ ਤਰ੍ਹਾਂ ਰੇਸ਼ਮ ਦੇ ਕੀੜੇ ਪਾਲਣ ਨੂੰ ਅੰਗਰੇਜ਼ੀ ਵਿੱਚ ਸੇਰੀਕਲਚਰ ਕਹਿੰਦੇ ਨੇ। ਇਹ ਕੀੜਾ ਜ਼ਿਆਦਾਤਰ ਸ਼ਹਿਤੂਤ ਦੇ ਦਰਖਤਾਂ ਉੱਪਰ ਪਲਦਾ ਹੈ ਤੇ ਜਾਂ ਫਿਰ ਅਜਿਹੇ ਪੌਦਿਆਂ ਜਾਂ ਦਰਖਤਾਂ ਉੱਪਰ ਰਹਿਣਾ ਪਸੰਦ ਕਰਦਾ ਹੈ ਜਿਸ ਉੱਪਰ ਬਹੁਤ ਸਾਰੇ ਪੱਤੇ ਹੋਣ ਤੇ ਦਰਖਤ ਦੇ ਪੱਤੇ ਜਲਦੀ ਵੱਧਦੇ ਹੋਣ। ਇਸਦਾ ਜੀਵਨ ਕੁਝ ਪੜਾਵਾਂ ਵਿੱਚੋਂ ਲੰਘਦਾ ਹੈ ਜਿਸ ਵਿੱਚ ਪਹਿਲਾ ਪੜਾਅ ਅੰਡੇ ਵਿੱਚੋਂ ਬੱਚਾ ਬਾਹਰ ਨਿਕਲਣ ਦਾ ਹੁੰਦਾ ਹੈ। ਇਸ ਬੱਚੇ ਨੂੰ ਲਾਰਵਾ ਜਾਂ ਕੈਟਰਪਿਲਰ ਕਿਹਾ ਜਾਂਦਾ ਹੈ। ਇਹ ਲਾਰਵਾ ਪਹਿਲਾਂ ਛੋਟਾ ਹੁੰਦਾ ਹੈ ਤੇ ਫਿਰ ਇਹ ਲਗਾਤਾਰ 30-40 ਦਿਨ ਪੱਤੇ ਖਾ ਕੇ ਪਹਿਲਾਂ ਲੰਬਾਈ ਵਿੱਚ ਵੱਧਦਾ ਹੈ ਤੇ ਫਿਰ ਚੌੜਾਈ ਵਿੱਚ ਮੋਟਾ ਹੁੰਦਾ ਹੈ। ਇਹ ਹਲਕੇ ਹਰੇ ਰੰਗ ਦਾ ਹੁੰਦਾ ਹੈ ਤੇ ਇਸਦੇ ਸਰੀਰ ਉੱਪਰ ਲਾਲ ਰੰਗ ਦੇ ਛੋਟੇ ਛੋਟੇ ਟਿਮਕਣੇ ਹੁੰਦੇ ਨੇ, ਪਰ ਘਰੇਲੂ ਪਾਲਣ ਵਾਲੇ ਰੇਸ਼ਮ ਦੇ ਕੀੜੇ ਆਪਣਾ ਰੰਗ ਗੁਆ ਚੁੱਕੇ ਨੇ। ਇਸਦੀ ਦੂਜੀ ਸਟੇਜ ਵਿੱਚ ਲਾਰਵਾ ਆਪਣੇ ਆਲੇ ਦੁਆਲੇ ਲਾਰ ਗ੍ਰੰਥੀਆਂ ਦੁਆਰਾ ਇੱਕ ਲੰਮਾ ਧਾਗਾ ਬਣਾਉਂਦਾ ਹੈ ਜੋ ਕਿ ਫਾਈਬਰੋਇਨ ਨਾਮੀ ਰੇਸ਼ੇ ਤੋਂ ਬਣਿਆ ਹੁੰਦਾ ਹੈ। ਇਹ ਰੇਸ਼ਾ ਸੁੱਕ ਕੇ ਕੋਕੂਨ ਦਾ ਰੂਪ ਧਾਰਨ ਕਰ ਲੈਂਦਾ ਹੈ। ਇੱਕ ਕੋਕੂਨ ਵਿੱਚ ਰੇਸ਼ਮ ਦੇ ਧਾਗੇ ਦੀ ਲੰਬਾਈ ਤਕਰੀਬਨ 1000 ਮੀਟਰ ਲੰਬੀ ਹੁੰਦੀ ਹੈ। ਇਸਦੇ ਤੀਜੇ ਪੜਾਅ ਵਿੱਚ ਕੋਕੂਨ ਅੰਦਰਲਾ ਲਾਰਵਾ ਪਿਊਪਾ ਵਿੱਚ ਬਦਲ ਜਾਂਦਾ ਹੈ ਜੋ 12-15 ਦਿਨਾਂ ਵਿੱਚ ਕੋਕੂਨ ਕੱਟ ਕੇ ਬਾਲਗ ਰੂਪ ਵਿੱਚ ਬਾਹਰ ਆ ਜਾਂਦਾ ਹੈ। ਇਹ ਪਿਊਪਾ ਕੋਕੂਨ ਨੂੰ ਕੱਟਣ ਲਈ ਪ੍ਰੋਟੀਓਲੇਟਿਕ ਨਾਮੀ ਪਾਚਕ ਨਾਲ ਸੁਰਾਖ ਬਣਾਉਂਦਾ ਹੈ। ਇਹ ਕੱਟਿਆ ਹੋਇਆ ਕੋਕੂਨ ਕਿਸੇ ਕੰਮ ਵਿੱਚ ਨਹੀਂ ਆਉਂਦਾ। ਰੇਸ਼ਮ ਦੇ ਕੀੜੇ ਦੇ ਜੀਵਨ ਚੱਕਰ ਦੀ ਚੌਥੀ ਅਤੇ ਆਖਰੀ ਸਟੇਜ ਬਾਲਗ ਰੂਪ ਹੁੰਦੀ ਹੈ। ਬਾਲਗ ਅਵਸਥਾ ਵਿੱਚ ਪਿਊਪਾ ਇੱਕ ਕੀੜੇ ਤੋਂ ਤਿਤਲੀ ਦੇ ਰੂਪ ਵਿੱਚ ਬਦਲ ਜਾਂਦਾ ਹੈ। ਇਸਦੇ ਖੰਭਾਂ ਦੀ ਲੰਬਾਈ 3-5 ਸੈਂਟੀਮੀਟਰ ਹੁੰਦੀ ਹੈ। ਇਸਦੀ ਮਾਦਾ ਵੱਲੋਂ ਤਕਰੀਬਨ 400-500 ਤੱਕ ਆਂਡੇ ਦਿੱਤੇ ਜਾਂਦੇ ਨੇ। ਇਹ ਆਂਡੇ ਵੀ ਸ਼ਹਿਤੂਤ ਦੇ ਪੱਤਿਆਂ ਉੱਪਰ ਹੀ ਦਿੰਦੀ ਹੈ। ਦੇਖਣ ਵਿੱਚ ਇਸਦੇ ਨਰ ਅਤੇ ਮਾਦਾ ਇੱਕੋ ਜਿਹੀ ਦਿਖਦੇ ਨੇ, ਪਰ ਮਾਦਾ ਦਾ ਭਾਰ ਅੰਡਿਆਂ ਕਰਕੇ ਨਰ ਨਾਲੋਂ ਵੱਧ ਹੁੰਦਾ ਹੈ।
ਇਹ ਜੀਵ ਆਪਣੇ ਭਾਰੀ ਖੰਭਾਂ ਕਰਕੇ ਹੋਰ ਬੰਬੈਕਸ ਪ੍ਰਜਾਤੀਆਂ ਵਾਂਗ ਜ਼ਿਆਦਾ ਨਹੀਂ ਉੱਡ ਸਕਦੇ। ਇਹਨਾਂ ਰੇਸ਼ਮ ਦੇ ਕੀੜਿਆਂ ਦੀਆਂ ਮੁੱਖ ਤਿੰਨ ਕਿਸਮਾਂ ਹੁੰਦੀਆਂ ਨੇ। ਵੱਖ-ਵੱਖ ਭੂਗੋਲਿਕ ਇਲਾਕਿਆਂ ਦੇ ਅਨੁਸਾਰ ਇਹਨਾਂ ਦੀਆਂ ਕਿਸਮਾਂ ਅਲੱਗ-ਅਲੱਗ ਨੇ। ਇਸ ਦੀ ਪਹਿਲੀ ਕਿਸਮ ਦਾ ਨਾਮ ਯੂਨੀਵੋਲਟਾਈਨ ਹੈ। ਇਹ ਯੂਰਪ ਵਰਗੇ ਠੰਡੇ ਦੇਸ਼ਾਂ ਵਿੱਚ ਮਿਲਦੀ ਹੈ। ਇਹ ਕੀੜੇ ਸਾਲ ਵਿੱਚ ਸਿਰਫ ਇੱਕ ਵਾਰ ਆਪਣਾ ਜੀਵਨ ਚੱਕਰ ਪੂਰਾ ਕਰਦੇ ਨੇ ਤੇ ਬਸੰਤ ਰੁੱਤ ਵਿੱਚ ਰੇਸ਼ਮ ਪੈਦਾ ਕਰਦੇ ਨੇ। ਰੇਸ਼ਮ ਦੇ ਕੀੜੇ ਦੀ ਦੂਜੀ ਕਿਸਮ ਵਿਵੋਲਟਾਈਨ ਹੈ, ਜੋ ਕਿ ਘੱਟ ਗਰਮ ਇਲਾਕਿਆਂ ਵਿੱਚ ਮਿਲਦੀ ਹੈ। ਇਸ ਕਿਸਮ ਦੇ ਕੀੜੇ ਸਾਲ ਵਿੱਚ ਦੋ ਵਾਰ ਆਪਣਾ ਜੀਵਨ ਚੱਕਰ ਪੂਰਾ ਕਰਦੇ ਨੇ। ਇਹਨਾਂ ਕੀੜਿਆਂ ਦੀ ਤੀਸਰੀ ਕਿਸਮ, ਜੋ ਕਿ ਗਰਮ ਇਲਾਕਿਆਂ ਵਿੱਚ ਮਿਲਦੀ ਹੈ, ਉਸਦਾ ਨਾਮ ਪੋਲੀਵੋਲਟਾਈਨ ਹੈ। ਇਹਨਾਂ ਇਲਾਕਿਆਂ ਵਿੱਚ ਹੀ ਰੇਸ਼ਮ ਦਾ ਕੀੜਾ 8 ਵਾਰ ਆਪਣਾ ਜੀਵਨ ਚੱਕਰ ਪੂਰਾ ਕਰਦਾ ਹੈ। ਰੇਸ਼ਮ ਦਾ ਉਤਪਾਦਨ ਅੱਜ ਤੋਂ 5000 ਸਾਲ ਪਹਿਲਾਂ ਚੀਨ ਤੋਂ ਸ਼ੁਰੂ ਹੋਇਆ ਸੀ। ਇਸ ਬਾਰੇ ਕੁਝ ਕਹਾਣੀਆਂ ਪ੍ਰਚਲਿਤ ਨੇ। ਕਿਹਾ ਜਾਂਦਾ ਹੈ ਕਿ ਚੀਨ ਦੀ ਮਹਾਰਾਣੀ ਸ਼ੀ ਲਿੰਗਸ਼ੀ, ਜੋ ਕਿ ਰਾਜਾ ਵਾਂਗ ਟੀਆਈ ਦੀ ਪਤਨੀ ਸੀ, ਇੱਕ ਵਾਰ ਮਹਾਰਾਣੀ ਆਪਣੇ ਬਗੀਚੇ ਵਿੱਚ ਬੈਠੀ ਚਾਹ ਪੀ ਰਹੀ ਸੀ ਕਿ ਅਚਾਨਕ ਉਸਦੀ ਚਾਹ ਵਿੱਚ ਆ ਕੇ ਇੱਕ ਕੁਕੂਨ ਡਿੱਗ ਗਿਆ, ਜਿਸ ਨੂੰ ਮਹਾਰਾਣੀ ਨੇ ਆਪਣੀ ਉਂਗਲ ਦੀ ਮਦਦ ਨਾਲ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਇੱਕ ਚਮਕਦਾਰ ਧਾਗਾ ਉਸਦੀ ਉਂਗਲ ਦੇ ਆਲੇ ਦੁਆਲੇ ਲਿਪਟ ਗਿਆ, ਜਿਸ ਨੇ ਮਹਾਰਾਣੀ ਨੂੰ ਬਹੁਤ ਹੀ ਆਕਰਸ਼ਿਤ ਕਰਿਆ। ਜਦੋਂ ਮਹਾਰਾਣੀ ਨੇ ਇਸ ਬਾਰੇ ਪੜਤਾਲ ਕੀਤੀ ਤਾਂ ਉਸਨੇ ਦੇਖਿਆ ਕਿ ਇਸ ਕਕੂਨ ਵਿੱਚੋਂ ਇੱਕ ਕੀੜਾ ਨਿਕਲਿਆ। ਉਸਨੇ ਦੇਖਿਆ ਕਿ ਇਹੋ ਜਿਹੀਆਂ ਹੋਰ ਵੀ ਕਕੂਨਾਂ ਉਸ ਦਰਖਤ ਉੱਪਰ ਲੱਗੀਆਂ ਹੋਈਆਂ ਸਨ। ਮਹਾਰਾਣੀ ਨੇ ਇਸ ਰੇਸ਼ਮ ਨੂੰ ਬੁਣਨ ਦੀ ਸਕੀਮ ਸੋਚੀ ਤੇ ਇਸ ਤਰ੍ਹਾਂ ਰੇਸ਼ਮ ਦੀ ਬੁਣਾਈ ਦਾ ਕੰਮ ਸ਼ੁਰੂ ਹੋ ਗਿਆ। ਇਸੇ ਤਰ੍ਹਾਂ ਦੀ ਇੱਕ ਹੋਰ ਵੀ ਕਹਾਣੀ ਸੁਣਨ ਨੂੰ ਮਿਲਦੀ ਹੈ ਕਿ ਇੱਕ ਵਾਰ ਚੀਨ ਦੀ ਰਾਜਕੁਮਾਰੀ ਨੇ ਭਾਰਤ ਦੇ ਰਾਜਕੁਮਾਰ ਨਾਲ ਵਿਆਹ ਕਰਵਾ ਲਿਆ। ਉਸ ਰਾਜਕੁਮਾਰੀ ਨੂੰ ਰੇਸ਼ਮ ਬਹੁਤ ਪਸੰਦ ਸੀ, ਪਰ ਚੀਨ ਵਿੱਚ ਰੇਸ਼ਮ ਨੂੰ ਦੇਸ਼ ਤੋਂ ਬਾਹਰ ਲਿਜਾਣ ਦੀ ਮਨਾਹੀ ਸੀ। ਇਸ ਕਰਕੇ ਰਾਜਕੁਮਾਰੀ ਰੇਸ਼ਮ ਦੇ ਕਕੂਨਾਂ ਨੂੰ ਆਪਣੇ ਬਾਲਾਂ ਵਿੱਚ ਲੁਕਾ ਕੇ ਭਾਰਤ ਲੈ ਆਈ। ਇਸੇ ਤਰ੍ਹਾਂ ਰੇਸ਼ਮ ਦਾ ਉਤਪਾਦਨ ਭਾਰਤ ਵਿੱਚ ਸ਼ੁਰੂ ਹੋਇਆ। ਸ਼ੁਰੂ ਵਿੱਚ ਰੇਸ਼ਮ ਸਿਰਫ ਦੌਲਤਮੰਦ ਜਾਂ ਰਾਜ ਘਰਾਣਿਆਂ ਤੱਕ ਹੀ ਸੀਮਤ ਸੀ। ਇਸ ਨੂੰ ਅਮੀਰੀ ਦੀ ਨਿਸ਼ਾਨੀ ਸਮਝਿਆ ਜਾਂਦਾ ਸੀ, ਪਰ ਹੌਲੀ ਹੌਲੀ ਰੇਸ਼ਮ ਤੋਂ ਬਣੀਆਂ ਵਸਤੂਆਂ ਵਪਾਰ ਵਿੱਚ ਆ ਗਈਆਂ। ਪਹਿਲਾਂ ਰੇਸ਼ਮ ਦਾ ਵਪਾਰ ਸਿਰਫ ਚੀਨ ਤੱਕ ਹੀ ਸੀਮਤ ਸੀ, ਪਰ ਫਿਰ ਦੇਖਦਿਆਂ ਹੀ ਦੇਖਦਿਆਂ ਇਹ ਸਾਰੇ ਦੇਸ਼ਾਂ ਵਿੱਚ ਫੈਲ ਗਿਆ। ਰੇਸ਼ਮ ਦੇ ਉਤਪਾਦਨ ਲਈ ਰੇਸ਼ਮ ਦੇ ਕੀੜਿਆਂ ਦੀ ਵੱਡੇ ਪੈਮਾਨੇ ਤੇ ਪੈਦਾਵਾਰ ਕੀਤੀ ਜਾਂਦੀ ਹੈ। ਫਿਰ ਇਹਨਾਂ ਦੇ ਕਕੂਨਾਂ ਵਿੱਚੋਂ ਕੀੜਾ ਬਾਹਰ ਆਉਣ ਤੋਂ ਪਹਿਲਾਂ ਇਹਨਾਂ ਨੂੰ ਪਾਣੀ ਵਿੱਚ ਉਬਾਲ ਲਿਆ ਜਾਂਦਾ ਹੈ, ਜਿਸ ਨਾਲ ਇੱਕ ਲੰਬਾ ਧਾਗਾ ਪ੍ਰਾਪਤ ਹੁੰਦਾ ਹੈ। ਇਸ ਤਰ੍ਹਾਂ ਕਰਨ ਨਾਲ ਇਸਦੇ ਅੰਦਰਲਾ ਪਿਊਪਾ ਕਕੂਨ ਦੇ ਵਿੱਚ ਹੀ ਮਰ ਜਾਂਦਾ ਹੈ। ਫਿਰ ਇਸ ਧਾਗੇ ਨੂੰ ਇਕੱਠਾ ਕਰਕੇ ਬੁਣ ਲਿਆ ਜਾਂਦਾ ਹੈ ਤੇ ਫਿਰ ਇਸ ਤੋਂ ਅਲੱਗ ਅਲੱਗ ਰੰਗਾਂ ਡਿਜ਼ਾਈਨਾਂ ਦੀਆਂ ਵਸਤੂਆਂ ਤਿਆਰ ਕੀਤੀਆਂ ਜਾਂਦੀਆਂ ਨੇ। 1 ਪਾਉਂਡ ਰੇਸ਼ਮ ਨੂੰ ਤਿਆਰ ਕਰਨ ਲਈ 2500 ਕਕੂਨਾਂ ਦੀ ਲੋੜ ਪੈਂਦੀ ਹੈ। ਹਰ ਸਾਲ ਤਕਰੀਬਨ 70 ਮਿਲੀਅਨ ਪਾਉਂਡ ਰੇਸ਼ਮ ਦੀ ਪੈਦਾਵਾਰ ਕੀਤੀ ਜਾਂਦੀ ਹੈ, ਜਿਸ ਲਈ 10 ਬਿਲੀਅਨ ਕਕੂਨਾਂ ਦੀ ਲੋੜ ਪੈਂਦੀ ਹੈ। ਜੰਗਲੀ ਰੇਸ਼ਮੀ ਕੀੜੇ ਦੇ ਮੁਕਾਬਲੇ ਘਰੇਲੂ ਕੀੜੇ ਦੇ ਸਰੀਰ, ਆਕਾਰ, ਵਿਆਸ ਤੇ ਪਾਚਨਸ਼ੀਲਤਾ ਵਿੱਚ ਵਾਧਾ ਹੋਇਆ ਹੈ, ਪਰ ਇਹ ਕੀੜੇ ਗੁਲਾਮਾਂ ਵਾਲੀ ਜ਼ਿੰਦਗੀ ਜਿਉਂਦੇ ਨੇ, ਜੋ ਕਿ ਆਪਣੀ ਉੱਡਣ ਦੀ ਸ਼ਕਤੀ ਅਤੇ ਰੰਗ ਗਵਾ ਚੁੱਕੇ ਨੇ। ਇਹਨਾਂ ਦੇ ਖਾਣ ਲਈ ਸ਼ਹਿਤੂਤ ਦੇ ਪੱਤੇ ਜਾਂ ਬਨਾਵਟੀ ਖੁਰਾਕ ਦਿੱਤੀ ਜਾਂਦੀ ਹੈ ਤੇ ਇਹਨਾਂ ਦੇ ਅੰਡਿਆਂ ਵਿੱਚੋਂ ਇਨਕੂਬੇਟਰਾਂ ਵਿੱਚ ਰੱਖ ਕੇ ਬੱਚੇ ਬਾਹਰ ਕੱਢੇ ਜਾਂਦੇ ਨੇ। ਰੇਸ਼ਮ ਦੇ ਕੀੜੇ ਵਾਂਗ ਹੋਰ ਵੀ ਜੀਵ ਜਿਵੇਂ ਸਿਲਵਰ ਫਿਸ਼, ਮਧੂ ਮੱਖੀਆਂ, ਕੀੜੀਆਂ ਰੇਸ਼ਮ ਪੈਦਾ ਕਰਦੇ ਨੇ, ਪਰ ਸਿਰਫ ਰੇਸ਼ਮ ਦੇ ਕੀੜੇ ਦੀ ਵਰਤੋਂ ਹੀ ਉਤਪਾਦਨ ਲਈ ਕੀਤੀ ਜਾਂਦੀ ਹੈ। ਰੇਸ਼ਮ ਦੇ ਉਤਪਾਦਨ ਵਿੱਚ ਚੀਨ, ਜਾਪਾਨ, ਇਟਲੀ, ਫਰਾਂਸ, ਸਪੇਨ, ਭਾਰਤ ਵਰਗੇ ਦੇਸ਼ ਬਹੁਤ ਵੱਡੇ ਪੈਮਾਨੇ ਤੇ ਰੇਸ਼ਮ ਪੈਦਾ ਕਰਦੇ ਨੇ। ਰੇਸ਼ਮ ਦੀ ਵਰਤੋਂ ਹੋਰ ਵੀ ਵਿਗਿਆਨਿਕ ਖੋਜਾਂ ਅਤੇ ਦਵਾਈਆਂ ਵਿੱਚ ਕੀਤੀ ਜਾਂਦੀ ਹੈ। ਰੇਸ਼ਮ ਦੇ ਕੀੜਿਆਂ ਨੂੰ ਕਈ ਦੇਸ਼ਾਂ ਵਿੱਚ ਪਸੰਦੀਦਾ ਭੋਜਨ ਵਜੋਂ ਵੀ ਵਰਤਿਆ ਜਾਂਦਾ ਹੈ। ਇਸ ਲਈ ਇਹਨਾਂ ਦੇ ਪਿਊਪਾ ਨੂੰ ਉਬਾਲ ਕੇ, ਭੁੰਨ ਕੇ ਜਾਂ ਤਲ ਕੇ ਖਾਇਆ ਜਾਂਦਾ ਹੈ। ਇਹਨਾਂ ਕੀੜਿਆਂ ਨੂੰ ਕੋਰੀਆ, ਚੀਨ, ਵੀਅਤਨਾਮ, ਥਾਈਲੈਂਡ ਅਤੇ ਭਾਰਤ ਦੇ ਅਸਾਮ ਸਟੇਟ ਵਿੱਚ ਭੋਜਨ ਦੇ ਤੌਰ ਤੇ ਖਾਇਆ ਜਾਂਦਾ ਹੈ। ਪੰਜਾਬੀ ਸੱਭਿਆਚਾਰ ਵਿੱਚ ਵੀ ਰੇਸ਼ਮ ਦਾ ਜ਼ਿਕਰ ਬਹੁਤ ਥਾਂ ਸੁਣਨ ਨੂੰ ਮਿਲ ਜਾਂਦਾ ਹੈ। ਇਸ ਨੂੰ ਪੰਜਾਬੀ ਵਿੱਚ ਪੱਟ ਕਹਿੰਦੇ ਨੇ ਅਤੇ ਇਸ ਦੀ ਵਰਤੋਂ ਪੱਖੀਆਂ, ਫੁਲਕਾਰੀਆਂ, ਬਾਗ ਆਦਿ ਹੋਰਨਾਂ ਕੰਮਾਂ ਲਈ ਕੀਤੀ ਜਾਂਦੀ ਸੀ। ਇਸ ਦਾ ਜ਼ਿਕਰ ਪੰਜਾਬੀ ਲੋਕ ਗੀਤਾਂ ਵਿੱਚ ਵੀ ਸੁਣਨ ਨੂੰ ਮਿਲਦਾ ਹੈ।
ਜਿਵੇਂ ਸੋਨੇ ਦੀ ਘੋੜੀ ਤੇ ਰੇਸ਼ਮ ਡੋਰਾਂ, ਚਾਂਦੀ ਦੇ ਪੈਂਖੜ ਪਾਏ ਰਾਮਾ, ਬਾਬਾ ਬਿਉਣ ਪੋਤੇ ਨੂੰ ਚੱਲਿਆ, ਲੱਠੀ ਨੇ ਖੜਖੜ ਲਾਈ ਰਾਮਾ। ਇਸੇ ਤਰ੍ਹਾਂ ਇੱਕ ਹੋਰ ਵੀ ਬਹੁਤ ਮਸ਼ਹੂਰ ਪੰਜਾਬੀ ਲੋਕ ਗੀਤ ਵਿੱਚ ਰੇਸ਼ਮ ਦਾ ਜ਼ਿਕਰ ਸੁਣਨ ਨੂੰ ਮਿਲਦਾ ਹੈ। ਰੱਤੀ ਤੇਰੀ ਵੇ ਢੋਲ ਮੇਰਿਆ ਲੂੰਗੀ ਓਏ, ਵਿੱਚ ਪਵਾਉਨੀ ਆ ਮੈਂ ਰੇਸ਼ਮ ਦੀਆਂ ਡੋਰਾਂ, ਵੀ ਕੋਈ ਆਉਂਦਾ ਆਉਂਦਾ ਅੱਖੋਂ ਓਹਲੇ ਹੋ ਗਿਆ, ਵੇ ਮੈਂ ਦੂਰ ਤੋਂ ਪਛਾਣ ਦੀਆਂ ਟੋਰਾਂ। ਅਤੇ ਇਸੇ ਤਰ੍ਹਾਂ ਇੱਕ ਹੋਰ ਵੀ, ਜੁਗਨੀ ਜਾ ਵੜੀ ਪਟਿਆਲੇ, ਉੱਥੇ ਵਿਕਦੇ ਰੇਸ਼ਮੀ ਨਾਲੇ, ਅੱਧੇ ਲਾਲ ਤੇ ਅੱਧੇ ਕਾਲੇ, ਵੀਰ ਮੇਰਿਆ ਵੇ ਜੁਗਣੀ ਕਹਿੰਦੀ ਹੈ, ਉਹ ਨਾਮ ਸਾਈਂ ਦਾ ਲੈਂਦੀ ਹੈ, ਵੀਰ ਮੇਰਿਆ ਵੇ ਜੁਗਣੀ ਕਹਿੰਦੀ ਹੈ, ਉਹ ਨਾਮ ਸਾਈਂ ਦਾ ਲੈਂਦੀ ਹੈ।